ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਜੀ ਆਪਣੇ ਕਿਹੜਾ ਡੇਅਰੀ ਫਾਰਮ ਹੈ? ਕ੍ਰਿਸ਼ਨਾ ਰਾਈਸ ਮਿਲ। ਠੀਕ ਹੈ ਜੀ, ਇਹ ਸੈਲਰ ਵੀ ਹੈ ਨਾ ਜੀ ਨਾਲ? ਹਾਂਜੀ ਹਾਂਜੀ। ਠੀਕ ਹੈ ਜੀ। ਬਾਕੀ ਆਪਣਾ ਕੰਮ ਤਾਂ ਹੋ ਗਿਆ ਸਾਰਾ ਜੀ? ਹਾਂਜੀ ਹਾਂਜੀ ਠੀਕ। ਤੇ ਕੰਮ ਕਿੱਦਾਂ ਲੱਗਿਆ ਤੁਹਾਨੂੰ? ਸਹੀ ਲੱਗਿਆ ਜੀ। ਤੇ ਬਾਕੀ ਜਿਹੜਾ ਟ੍ਰੀਟਮੈਂਟ ਕਰਿਆ, ਕੋਈ ਪ੍ਰੋਬਲਮ ਟ੍ਰੀਟਮੈਂਟ ਦੇ ਵਿੱਚ ਓਕੇ ਹੋਇਆ ਕਿ ਨਹੀਂ ਜੀ? ਓਕੇ ਹੈ ਜੀ, ਓਕੇ। ਕੋਈ ਗਾਂ ਨੂੰ ਤਕਲੀਫ, ਕੋਈ ਹੋਰ ਕੋਈ ਗੱਲਬਾਤ? ਕੋਈ ਤਕਲੀਫ ਜਿਹੜੀ ਪ੍ਰੋਬਲਮ ਸੀ ਗਾਂ ਨੂੰ, ਜਿਵੇਂ ਆਪਾਂ ਲੰਗੜਾ ਪਾਣ ਆਈਆਂ ਨੇ ਗਾਈਆਂ ਤੇ ਜਾਂਦੇ ਭੱਜੀਆਂ ਗਈਆਂ ਕਿ ਨਹੀਂ ਜੀ? ਹਾਂਜੀ ਹਾਂਜੀ ਠੀਕ ਹੈ ਜੀ। ਬਾਕੀ ਹੋਰ ਤਸੱਲੀ ਹੋ ਗਈ ਮਨ ਦੀ ਕਿ ਨਹੀਂ ਜੀ? ਮਨ ਦੀ ਤਸੱਲੀ ਹੈ ਜੀ। ਉਹਦੇ ਲਈ ਸੌਰੀ ਜਿਹੜਾ ਲੇਟ ਹੋ ਗਿਆ ਆਪਾਂ, ਲੇਟ ਲਈ ਸੌਰੀ ਹੈ, ਕੋਈ ਗੱਲ ਨਹੀਂ। ਹੁਣ ਸਾਰੇ ਕੰਟੀਨਿਊ ਚੱਲਦਾ ਰਹਿੰਦਾ ਕਿਉਂਕਿ ਨਾ ਬੁਕਿੰਗ ਦੇ ਹਿਸਾਬ ਨਾਲ ਹੀ ਸਾਰਾ ਫਾਰਮ ਦਾ ਹੁੰਦਾ ਜੀ। ਠੀਕ। ਉਹ ਅੱਗੇ ਅਗਲੀ ਵਾਰੀ ਆਪਾਂ ਟਾਈਮ ਤੋਂ ਟਾਈਮ ਜ਼ਿਆਦਾ ਪਹਿਲਾਂ ਕੱਢਿਆ ਕਰਾਂਗੇ। ਠੀਕ। ਠੀਕ ਹੈ ਜੀ। ਬਾਕੀ ਤਸੱਲੀ ਆ ਨਾ ਮਨ ਨੂੰ ਜੀ ਪੂਰੀ? ਤਸੱਲੀ ਹੈ ਜੀ। ਓਕੇ ਜੀ, ਧੰਨਵਾਦ।